जो साउथ की गल करते हैं असं कह दें साउथ में भी अच्छिया फिल्मा बना रहा, बट कोई भी फिल्म होंगी ऑडियंस से बेस्ड होंगी है, ऑडियंस जो देखती है तो ता ही सिनेमा, मैनू ए लगता होंगे कि ऑडियंस किसी भी सिनेमे जो देखती है तो प्रोड्यूसर जोड़े फिल्म बनाए उन्होंने माइंड में भी आता कि हाँ असं इदा दिल्म बनाइए। मैं कोर्स किया अनुपम खेर अकैडमी तो बॉम्बे, जो मेरा उधर का सफ़र शुरू होया पता नहीं मैं कि टाइम निकलिया कि मतलब वो प्रोफेसन पैशन च कन्वर्ट हो गया, इन्नी लंबी जर्नी रही और हूँ तो इदा लगता है कि इस तो आई डोंट थिंक सो आई कैन डू एनीथिंग एल्स एक्सेप्ट फॉर एक्टिंग। कोई फिल्म गंदी नहीं या गलत नहीं होंदी, तुसी कुछ ना कुछ सीख के आते हो, है ना, तुसी हजे हजे वो आदिपुरुष है ना, मैं वो वेख के आई तो मतलब ठीक है अपा कुछ होर वेख्या है ना, अपा बहुत ओल्ड स्कूल हैगे, बट वो फिल्म जे तुसी इस जनरेशन दी गल करो ना वो इस जनरेशन लई हैगी, क्योंकि साडी इस जनरेशन नू पुरानी भाषा भी नहीं समझ आ रही, समझ रहे हो, तो लाइक कुछ भी गलत नहीं हैगा। एक दो पॉइंट तो इदा हो गया सी कि मैनू ए लगे कि हाँ भी मैं बहुत ज़्यादा इस चीज़ के इनवॉल्व हो गया, तो फिल्मों दियाँ हमेशा ही साढ़े कोई बर्थडे पार्टी होंगी है तो साढ़े कई दोस्त है वह कह देंगे कि यार असी तो आवेंगे जे तुसी फिल्मों दी गल्लां नहीं करोगे, भी जे बर्थडे पार्टी भी हैगी फिर भी मतलब फिल्म की गल चल रही है, हमेशा मैनू ए लगता हूँ कि फिल्म तो बिना कोई गल कदे आउंदी नहीं दिमाग च, कि हर बंदे दी आपदी लाइफ हैगी आ, आपदी एक फीलिंग हैगी आ, वह चाहे कोठे तो छाल मारे चाहे वह कुछ भी, आपां ना मैं बहुत सारी इंटरव्यूज ये देखिया ने वो कहिंदे भी आपां फैमिली इन्ना पैसे ला रहे हैं, मैनू लगता कि हर बंदा आपदी लाइफ इंजॉय करता है, और वह चाहे हफ्ते च 10 फिल्मा देखे 100 फिल्मा देखे आपदे बच्चों नू लैके जाए वो उन्हां दी कॉल आ, और मेरा एज एन एक्टर सिर्फ ये काम आ कि मैं एक फिल्म इदा की सोचा या मैनू हमेशा होंगे कि मैं डिफरेंट सिनेमा मेरी आईडी होए, मैं जो कोई मैनू कोई सोचे या जो मैं कोई याद करे तो कहे कि हाँ यार ये एक्टर बहुत डिफरेंट सिनेमा करता है। ਮੈਨੂੰ ਬੋਲਿਆ ਗੱਡੀ ਆਂਗੀ ਚਲਾਈ, ਮੈਂ ਕਿਹਾ ਹਾਂ ਬਸ ਆਟੋਮੈਟਿਕ ਦੇਣਾ ਮੈਨੂੰ ਹੈ ਨਾ, ਮੈਂ ਚਲਾ ਰਹੀ ਹਾਂ ਮੈਂ ਬੈਠੀ ਹਾਂ, ਮੈਂ ਕਿਹਾ ਮੇਰੇ ਕੋਲ ਆ ਕੇ ਏਡੀ ਬੈਠੋ, ਮੈਂ ਇਕੱਲੀ ਨਹੀਂ ਮਰਦੀ, ਮੈਨੂੰ ਨਹੀਂ ਆਉਂਦੀ ਚਲਾਉਣੀ। ਮੇਰੇ ਹੱਥ ਕੰਬ ਰਹੇ ਸੀ ਔਰ ਮੈਨੂੰ ਨੂਰ ਸਰ ਕਹਿੰਦੇ ਆ ਕਿ ਨੇਹਾ ਇਟਸ ਸ਼ੋਇੰਗ ਔਨ ਸਕਰੀਨ ਵਾਟ ਆਰ ਯੂ ਡੂਇੰਗ, ਬਟ ਫਿਰ ਗੁਰਨਵ ਇੱਕ ਕਿਰਦਾਰ ਸਾਡੇ ਪਲੇ ਕਰ ਰਹੇ ਆ, ਉਹਨਾਂ ਨੇ ਤਾਂ ਮਤਲਬ ਉਹਨਾਂ ਦੇ ਘਰ ਜਿੱਦਾਂ ਨੋਨ ਵੇਜ ਤਾਂ ਬਹੁਤ ਦੂਰ ਦੀ ਗੱਲ ਹੈ, ਲਸਣ ਪਿਆਜ਼ ਵੀ ਨਹੀਂ ਖਾਂਦੇ ਉਹ ਲੋਕ, ਅਤੇ ਉਹਨਾਂ ਨੇ ਤਾਂ ਲਿਟਰਲੀ ਖਾਧਾ, ਸੋ ਆਈ ਵਾਸ ਲਾਈਕ ਸੀਨ ਦੇ ਵਿੱਚ ਹਾਂ ਮਤਲਬ ਹਾਂ ਓਬਵੀਅਸਲੀ ਸੀਨ ਦੇ ਵਿੱਚ, ਇਫ ਹੀ ਕੁਡ ਈਟ ਇਟ ਤਾਂ ਮੈਨੂੰ ਲੱਗਿਆ ਕਿ ਯਾਰ ਨੋ। पंजाब प्लस टीवी देख रहे सारे दर्शकों का मैं अभिषेक स्वागत करता। 28 जुलाई में सिनेमाघर पौने 9 फिल्म रिलीज़ होने वाली है, फिल्म की कास्ट मेरे नाल बैठी है धीरज कुमार, नेहा एंड पूजा, फिल्म दे विच काम कीता है इन्होंने सारे ने, इन्होंने गलबात करांगे, फिल्म बारे जाणांगे, तो पौने 9 फिल्म का नाम क्यों रखा गया मेरे लिए भी एक बहुत बड़ा क्वेश्चन है, शायद फिल्म रिलीज़ होने तो बाद पता लगे पर आप कोशिश करांगे कि इन्हां तो पता लग सके, तो पहले तो सारे का बहुत बहुत स्वागत है, की हाल चाल? वधिया जी, वधिया, तुसीं दस्सो। बहुत वधिया। अच्छा, पौने 9 फिल्म का नाम है, पहला क्वेश्चन ही रखता वा, जे कोई दसना चाहे तो की सस्पेंस है, पौने 9 कह लो भी डायरेक्टर की कॉल सी या स्क्रिप्ट की डिमांड सी, क्यों रखे गए पौने 9 नाम? इहदा पहला नाम हैगा सी 8:45। अच्छा। हाँ, ये बलजीत ने जिन्होंने डायरैक्ट की ते लिखी आ, उन्होंने यदा उन्होंने लाइफ च कोई इंसीडेंट होया सी, वैसे उन्होंने दस्या नहीं कि इंसीडेंट होया सी, तो 8:45 उन्होंने नाम रखा सी, फिर सानू पौने 9 डिस्कशन होंदी सी, तां मैनू पौने 9 ज़्यादा मतलब साउंडफुल लगता है 8:45 नालों, थोड़ा फिल्मी नाम जिहा लगता है पौने 9, और फिल्म दे विच जिवें अपने कह दिंदे हुंदे आ पौण माड़ी हुंदी आ, पौण च नहीं तुरना चाहीदा, तो फिल्म दे विच घटनावां हुंदियां ने 2 जिहड़ियां पौने 9 हुंदियां ने, तो सारी फिल्म उहदे ते बेस्ड आ पौने 9। अच्छा, फिल्म के बारे थोड़ी जी जानकारी ली आप, पर एक्टर्स बारे जानकारी लेंगे, पहले मैं तुसी दसो इस फिल्म तुसी हाँ क्यों की थी, वो केड़ा पॉइंट सी जो तुम्हें लगा कि हाँ ये फिल्म तुम्हें करनी चाहिए थे, बहुत ज़्यादा ये तो कह लो भी बूस्ट मिलेगा या लोगों को पसंद है कि कॉल से कि आ फिल्म तुम्हें करनी पई है, क्यों की थी? पहली गल है एक एक्टर में जो एक फिल्म आती है प्रोड्यूसर पैसे सू पैसा मिलता है, ठीक है, तो दूसरी गल है कि एक्टर्स आर्टिस्ट जो होंगे हमेशा एक किरदार प्ले कर अलग किरदार प्ले कर भुखा होंगे,
ਤੇ ਆ ਕਿਰਦਾਰ ਬਹੁਤ ਹੀ ਡਿਫਰੈਂਟ ਸੀਗਾ ਜੋ ਵੀ ਮੈਂ ਅੱਜ ਤੱਕ ਕੰਮ ਕੀਤਾ ਆ ਜਿੱਦਾਂ ਤੁਸੀਂ ਹੁਣ ਟੀਜ਼ਰ 'ਚ ਵੀ ਵੇਖਿਆ ਹੋਏਗਾ ਥੋੜ੍ਹੀ ਜਿਹੀ ਝਲਕ ਅੱਜ ਸਾਡਾ ਟ੍ਰੇਲਰ ਰਿਲੀਜ਼ ਹੈ ਉਹ 'ਚ ਪਤਾ ਲੱਗੇਗਾ ਪੋਸਟਰ 'ਚ ਵੀ ਦੇਖਿਆ ਹੋਏਗਾ ਅਤੇ ਡਿਫਰੈਂਟ ਕੋਨਸੈਪਟ ਸੀਗਾ ਇੱਕ ਥ੍ਰਿਲਰ ਮੂਵੀ ਆ ਇੱਕ ਸਾਈਕੋ ਲਵਰ ਦੀ ਕਹਾਣੀ ਆ ਤਾਂ ਮੈਨੂੰ ਬਹੁਤ ਹੀ ਅਟਰੈਕਟ ਕੀਤਾ ਇਹ ਕੋਨਸੈਪਟ ਔਰ ਦੂਸਰੀ ਗੱਲ ਇਹ ਆ ਕਿ ਇਸ ਤਰੀਕੇ ਦੇ ਸਿਨੇਮਾ ਨੂੰ ਸਾਨੂੰ ਲੱਗਦਾ ਹੈ ਕਿ ਸਪੋਰਟ ਕਰਨਾ ਬਹੁਤ ਜ਼ਰੂਰੀ ਹੈ ਪੰਜਾਬੀ ਇੰਡਸਟਰੀ ਦੇ ਵਿੱਚ ਇੱਕ ਡਿਫਰੈਂਟ ਕੋਨਸੈਪਟ ਆ ਰਿਹਾ ਹੈ ਡਿਫਰੈਂਟ ਸਕ੍ਰਿਪਟਸ ਬਣ ਰਹੀਆਂ ਆ ਜੋ ਕਿ ਬਹੁਤ ਜ਼ਰੂਰੀ ਹੈ ਇੱਕ ਪੰਜਾਬੀ ਇੰਡਸਟਰੀ ਨੂੰ ਅੱਗੇ ਵਧਾਉਣ ਲਈ ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗਾ ਤੁਸੀਂ ਇਸ ਫਿਲਮ ਨੂੰ ਕੀਤਾ ਫਿਲਮ ਦੇ ਟੀਜ਼ਰ ਤੋਂ ਪੋਸਟਰ ਤੋਂ ਆਈਡੀਆ ਲਾਇਆ ਜਾ ਸਕਦਾ ਕਿ ਥ੍ਰਿਲ ਹੈ ਡਰਾਮਾ ਹੈ ਕ੍ਰਾਈਮ ਕਾਫੀ ਜ਼ਿਆਦਾ ਦੇਖਣ ਨੂੰ ਮਿਲੇਗਾ ਤਾਂ ਜਦੋਂ ਅਸੀਂ ਨੌਜਵਾਨ ਫਿਲਮਾਂ ਨੂੰ ਦੇਖਦੇ ਹਾਂ ਕਾਫੀ ਇੰਜੋਏ ਕਰਦੇ ਹਾਂ ਚਾਹੇ ਉਹ ਥੀਏਟਰ 'ਚ ਦੇਖੀਏ ਚਾਹੇ ਆਪਣੇ ਘਰ ਦੀ LED 'ਤੇ ਹਨੇਰਾ ਕਰਕੇ ਦੇਖੀਏ ਪਰ ਜਦੋਂ ਫੈਮਿਲੀ ਨੂੰ ਦਿਖਾਉਣ ਦੀ ਵਾਰੀ ਆਉਂਦੀ ਤਾਂ ਬੱਚੇ ਸੋਚਦੇ ਨੇ ਕਿ ਯਾਰ ਫੈਮਿਲੀ ਨਾਲ ਜਾਣਾ ਚਾਹੀਦਾ ਕਿ ਨਹੀਂ ਤਾਂ ਇਹ ਫਿਲਮ ਬਾਰੇ ਜਾਣਕਾਰੀ ਦਿਓ ਕਿ ਫੈਮਿਲੀ ਨੂੰ ਜੇ ਤੁਹਾਨੂੰ ਮੌਕਾ ਮਿਲੇ ਤੁਸੀਂ ਦਿਖਾਓਗੇ ਜਾਂ ਨਹੀਂ ਦਿਖਾਓਗੇ ਅਤੇ ਕੀ ਫੈਮਿਲੀ ਇਸ ਫਿਲਮ ਨੂੰ ਇੰਜੋਏ ਕਰ ਪਾਏਗੀ ਜਾਂ ਨਹੀਂ ਐਗਜੈਕਟਲੀ ਮੈਂ ਤਾਂ ਸਾਰੀ ਆਪਣੀ ਫੈਮਿਲੀ ਨੂੰ ਲੈ ਕੇ ਹੀ ਆਊਂਗੀ ਬਿਕੋਜ਼ ਇਹ ਉੱਦਾਂ ਦੀ ਫਿਲਮ ਹੈ ਇਹ ਤੁਸੀਂ ਬਹੁਤ ਪਿਆਰਾ ਸਵਾਲ ਪੁੱਛਿਆ ਪਤਾ ਕਿ ਇਹ ਫਿਲਮ ਹੀ ਨਹੀਂ ਹੈ ਉੱਦਾਂ ਦੀ ਕਿ ਆਪਾਂ ਬੋਲੀਏ ਕਿ ਬੱਚੇ ਨਹੀਂ ਦੇਖ ਸਕਦੇ ਬੜੇ ਨਹੀਂ ਦੇਖ ਸਕਦੇ ਨਹੀਂ ਦੇਖ ਸਕਦੇ ਇਹ ਸਾਰੇ ਵੇਖ ਸਕਦੇ ਹੈ ਇਹ ਬਹੁਤ ਇੰਟੈਲੀਜੈਂਟ ਕਿ ਜਦੋਂ ਦਾ OTT ਲੋਕ ਦੇਖਣ ਲੱਗੇ ਆ ਤਾਂ ਫੈਮਿਲੀਆਂ ਦਾ ਜਿਹੜਾ ਫਿਲਮਾਂ ਨੂੰ ਦੇਖਣ ਦਾ ਨਜ਼ਰੀਆ ਉਹ ਚੇਂਜ ਹੋ ਗਿਆ ਔਰ ਮੈਨੂੰ ਲੱਗਦਾ ਕਿ ਹੁਣ ਟੋਕ ਵੀ ਹੁੰਦੀ ਆ ਈਵਨ ਕਿ ਸਾਡੇ ਘਰ ਦੇ ਵਿੱਚ ਜਦੋਂ ਨੈੱਟਫਲਿਕਸ 'ਤੇ ਕੋਈ ਵੀ ਸਸਪੈਂਸ ਥ੍ਰਿਲ ਫਿਲਮ ਦੇਖਦੇ ਹਾਂ ਤਾਂ ਸਾਡੇ ਫੈਮਿਲੀ ਦੇ ਵਿੱਚ ਉਹ ਚੀਜ਼ ਦੀ ਟੋਕ ਹੁੰਦੀ ਹੈ ਤਾਂ ਮੈਨੂੰ ਲੱਗਦਾ ਕਿ ਹੁਣ ਫੈਮਿਲੀਆਂ ਦਾ ਜਿਹੜਾ ਇੱਕ ਮੈਂਟਲ ਲੈਵਲ ਆ ਉਹ ਸਿਨੇਮੇ ਨੂੰ ਜਦੋਂ ਦਾ ਲੋਕਡਾਊਨ ਲੱਗਿਆ ਲੋਕਡਾਊਨ ਤੋਂ ਬਾਅਦ ਜਿਹੜਾ ਇੱਕ ਸਿਨੇਮੇ ਨੂੰ ਦੇਖਣ ਦਾ ਨਜ਼ਰੀਆ ਤਾਂ ਉਹ ਬਹੁਤ ਚੇਂਜ ਹੋਇਆ ਹੁਣ ਅਸੀਂ ਆਪਾਂ ਇੱਦਾਂ ਨਹੀਂ ਕਹਿ ਸਕਦੇ ਕਿ ਇਹ ਫੈਮਿਲੀ ਫਿਲਮ ਆ ਇਹਨੂੰ ਫੈਮਿਲੀ ਹੁਣ ਮੈਨੂੰ ਲੱਗਦਾ ਕਿ ਲਾਈਕ ਜੇ ਇਹ ਸਰਟੀਫਿਕੇਟ ਵੀ ਮਿਲਦਾ ਤਾਂ ਫਿਰ ਵੀ ਫੈਮਿਲੀਆਂ ਉਸ ਚੀਜ਼ ਨੂੰ ਬਹੁਤ ਦੇਖਦੀਆਂ ਨੇ ਜਿਵੇਂ ਆਪਾਂ ਜਿੰਨੀਆਂ ਵੀ ਆਪਾਂ ਦ੍ਰਿਸ਼ਮ ਦੀ ਗੱਲ ਕਰਦੇ ਹਾਂ ਜਾਂ ਆਪਾਂ ਮਨੀ ਹਿਸ ਦੀ ਗੱਲ ਕਰਦੇ ਹਾਂ ਉਹ ਫੈਮਿਲੀਆਂ ਨੇ ਸਾਰੀ 'ਚ ਔਰ ਸਿਨੇਮਾ ਹੁਣ ਤਾਂ ਸਿਨੇਮੇ ਦੀ ਗੱਲ ਕਰਦੇ ਆ ਲੋਕ ਔਰ ਫੈਮਿਲੀਆਂ ਲੋਕਡਾਊਨ ਤੋਂ ਬਾਅਦ ਬਹੁਤ ਚੇਂਜ ਹੋਈਆਂ ਨੇ ਮੈਨੂੰ ਲੱਗਦਾ ਸਿਨੇਮਾ ਦੇਖਣ ਦਾ ਨਜ਼ਰੀਆ ਬਹੁਤ ਮੈਂ ਇਹ ਚੀਜ਼ ਆਪਦੇ ਘਰ ਤੋਂ ਜੱਜ ਕਰ ਸਕਦਾ ਬਿਲਕੁਲ ਸਹੀ ਗੱਲ ਮੈਂ ਐਗਰੀ ਕਰਦਾ ਸੀਰੀਅਸਲੀ ਲੋਕਡਾਊਨ ਦੇ ਵਿੱਚ ਲੋਕਾਂ ਨੇ ਮੇਰੇ ਮੋਮ ਬਹੁਤ ਫਿਲਮਾਂ ਦੇਖਦੇ ਆ ਕਈ ਫਿਲਮਾਂ ਮੈਨੂੰ ਮੇਰੇ ਮੋਮ ਦੱਸਦੇ ਆ ਕਿ ਤੂੰ ਉਹ ਫਿਲਮ ਦੇਖੀ ਆ ਉਹ ਫਿਲਮ ਵਧੀਆ ਹੈਗੀ ਉਹਨੂੰ ਵੀ ਦੇਖ ਤਾਂ ਮੈਨੂੰ ਲੱਗਦਾ ਹੁਣ ਬਹੁਤ ਚੇਂਜ ਆ ਗਿਆ ਵਾਓ ਮਤਲਬ ਇੱਕ ਜੋ ਕਹਿ ਲਓ ਬੰਦਾ ਬਾਹਰੋਂ ਤੇ ਸਿੱਖਦਾ ਸਿੱਖਦਾ ਕਰੋ ਵੀ ਹਾਂ ਨਹੀਂ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਕਰੋ ਹੀ ਸਿੱਖਦੇ ਹੋ ਮੈਨੂੰ ਐਂ ਲੱਗਦਾ ਹੁੰਦਾ ਮੈਂ ਕੋਈ ਵੀ ਫਿਲਮ ਜਦੋਂ ਮੈਂ ਘਰਦਿਆਂ ਨੂੰ ਦਿਖਾਉਣਾ ਤਾਂ ਉਹ ਮੈਨੂੰ ਦੱਸਦੇ ਆ ਕਿ ਆਹ ਫਿਲਮ ਵਿੱਚ ਤੇਰੀ ਐਕਟਿੰਗ ਅੱਛੀ ਸੀ ਇਸ ਚੀਜ਼ 'ਚ ਆਹ ਕਮੀ ਰਹਿ ਗਈ ਤਾਂ ਮੈਨੂੰ ਲੱਗਦਾ ਉਹ ਜ਼ਿਆਦਾ ਬਿਹਤਰ ਤੁਹਾਨੂੰ ਦੱਸ ਸਕਦੇ ਵਧੀਆ ਗੱਲ ਇਹਨਾਂ ਨੇ ਗੱਲ ਕੀ ਕਿ ਐਸੇ ਸਿਨੇਮਾ ਨੂੰ ਬੂਸਟ ਕਰਨ ਦੀ ਲੋੜ ਆ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਜੀ ਜੀ ਇਸ ਵੇਲੇ 2023 ਦੇ ਵਿੱਚ ਪੰਜਾਬ ਦਾ ਸਿਨੇਮਾ ਤੁਹਾਨੂੰ ਲੱਗਦਾ ਕਿੱਥੇ ਕੁ ਖੜਾ ਹੈ ਇਹਦਾ ਫਿਊਚਰ ਕੀ ਪ੍ਰੋਜੈਕਟ ਨਹੀਂ ਬਹੁਤ ਅੱਛਾ ਹੈ ਮੈਨੂੰ ਲੱਗਦਾ ਆਹ ਸਾਲ ਤਾਂ ਬਹੁਤ ਵਧੀਆ ਰਿਹਾ ਫਿਲਮਾਂ ਦਾ ਕਿਉਂਕਿ ਆਡੀਅੰਸ ਨੇ ਮੈਡਲ ਨੂੰ ਵੀ ਐਪਰੀਸ਼ੀਏਸ਼ਨ ਦਿੱਤੀ ਹਰ ਤਰ੍ਹਾਂ ਦਾ ਸਿਨੇਮਾ ਆਇਆ ਔਰ ਬਣਨਾ ਵੀ ਚਾਹੀਦਾ ਮੈਨੂੰ ਲੱਗਦਾ ਅਸੀਂ ਅਗਰ ਜਦੋਂ ਸਾਊਥ ਦੀ ਗੱਲ ਕਰਦੇ ਹਾਂ ਅਸੀਂ ਕਹਿ ਦਿੰਦੇ ਹਾਂ ਸਾਊਥ ਨੂੰ ਵੀ ਅੱਛੀਆਂ ਫਿਲਮਾਂ ਬਣਾ ਰਿਹਾ ਬਟ ਕੋਈ ਵੀ ਫਿਲਮ ਹੁੰਦੀ ਆ ਆਡੀਅੰਸ 'ਤੇ ਬੇਸਡ ਹੁੰਦੀ ਆ ਆਡੀਅੰਸ ਜਦੋਂ ਉਹਨੂੰ ਦੇਖਦੀ ਆ ਤਾਂ ਹੀ ਸਿਨੇਮਾ ਮੈਨੂੰ ਐਂ ਲੱਗਦਾ ਹੁੰਦਾ ਕਿ ਆਡੀਅੰਸ ਕਿਸੇ ਵੀ ਸਿਨੇਮੇ ਨੂੰ ਜੋ ਦੇਖਦੀ ਆ ਤਾਂ ਪ੍ਰੋਡਿਊਸਰ ਜਿਹੜੇ ਫਿਲਮਾਂ ਬਣਾਉਂਦੇ ਆ ਉਹਨਾਂ ਦੇ ਮਾਇੰਡ ਵਿੱਚ ਵੀ ਉਹ ਆਉਂਦਾ ਕਿ ਹਾਂ ਅਸੀਂ ਇੱਦਾਂ ਦੀਆਂ ਫਿਲਮਾਂ ਬਣਾਈਏ ਜਦੋਂ ਵਾਰਨਿੰਗ ਆਈ ਸੀ ਤਾਂ ਵਾਰਨਿੰਗ ਤੋਂ ਬਾਅਦ ਟੋਟਲੀ ਸਿਨੇਮੇ ਦਾ ਜਿਹੜਾ ਬਦਲਾਵ ਆ ਗਿਆ ਸੀ ਕਿਉਂਕਿ ਪ੍ਰੋਡਿਊਸਰ ਫਿਰ ਹੀ ਉਸ ਚੀਜ਼ ਨੂੰ ਅੱਗੇ ਆਉਂਦੇ ਆ ਤਾਂ ਮੈਨੂੰ ਲੱਗਦਾ ਕਿ ਆਡੀਅੰਸ 'ਤੇ ਬਹੁਤ ਡਿਪੈਂਡ ਹੁੰਦਾ ਸਿਨੇਮਾ ਬਿਲਕੁਲ ਸਹੀ ਗੱਲ ਅੱਛਾ ਸੈੱਟ ਤੋਂ ਕੁਛ ਕੋਈ ਇੰਸੀਡੈਂਟ ਜਾਂ ਕੁਛ ਕਹਿ ਲਓ ਸੀਰੀਅਸ ਜਾਂ ਫਨੀ ਇੰਸੀਡੈਂਟ ਜੋ ਤੁਸੀਂ ਸਾਂਝਾ ਕਰਨਾ ਚਾਹੁੰਦੇ ਹੋ ਇਸ ਇੰਟਰਵਿਊ ਦੇ ਵਿੱਚ ਜੋ ਤੁਸੀਂ ਸਾਰਿਆਂ ਨੇ ਅਬਜ਼ਰਵ ਕੀਤਾ ਹੋਇਆ ਦੇਖਿਆ ਮੇਰਾ ਜੋ ਐਕਸਪੀਰੀਅੰਸ ਸੀ ਕਿਉਂਕਿ ਮੈਂ ਵੈਜੀਟੇਰੀਅਨ ਹਾਂ ਮੈਨੂੰ ਐਕਚੁਅਲੀ ਉਹ ਮਟਨ ਕੱਚਾ ਕੱਟਣਾ ਪਿਆ ਸੀ ਐਂਡ ਲਿਟਰਲੀ ਮਾਈ ਹੈਂਡਸ ਵਰ ਸ਼ਿਵਰਿੰਗ ਮੇਰੇ ਹੱਥ ਕੰਬ ਰਹੇ ਸੀ ਔਰ ਮੈਨੂੰ ਨੂਰ ਸਰ ਕਹਿੰਦੇ ਆ ਕਿ ਨੇਹਾ ਇਟਸ ਸ਼ੋਇੰਗ ਔਨ ਸਕਰੀਨ ਵਾਟ ਆਰ ਯੂ ਡੂਇੰਗ ਬਟ ਫਿਰ ਗੁਰਨਵ ਇੱਕ ਕਿਰਦਾਰ ਸਾਡੇ ਪਲੇ ਕਰ ਰਹੇ ਆ ਉਹਨਾਂ ਨੇ ਤਾਂ ਮਤਲਬ ਉਹਨਾਂ ਦੇ ਘਰ ਜਿੱਦਾਂ ਨੋਨ ਵੈਜ ਤਾਂ ਬਹੁਤ ਦੂਰ ਦੀ ਗੱਲ ਹੈ ਲਸਣ ਪਿਆਜ਼ ਵੀ ਨਹੀਂ ਖਾਂਦੇ ਉਹ ਲੋਕ ਅਤੇ ਉਹਨਾਂ ਨੇ ਤਾਂ ਲਿਟਰਲੀ ਖਾਧਾ ਸੋ ਆਈ ਵਾਸ ਲਾਈਕ ਸੀਨ ਦੇ ਵਿੱਚ ਹਾਂ ਮਤਲਬ ਹਾਂ ਓਬਵੀਅਸਲੀ ਸੀਨ ਦੇ ਇਫ ਹੀ ਕੁਡ ਈਟ ਇਟ ਤਾਂ ਮੈਨੂੰ ਲੱਗਿਆ ਕਿ ਯਾਰ ਨੋ ਫਿਰ ਤਾਂ ਮਤਲਬ
ਪੂਰਾ ਕਿਰਦਾਰ ਚ ਮੈਂ ਕੱਟ ਕੇ ਤਾਂ ਬਟ ਦੈਟ ਵਾਸ ਮਾਈ ਫਸਟ ਐਕਸਪੀਰੀਅੰਸ ਮਤਲਬ ਕੋਈ ਮੀਟ ਕੱਟਣ ਦਾ ਬਟ ਹੁਣ ਅੱਗੇ ਹਰ ਚੀਜ਼ ਐਕਸਪੀਰੀਅੰਸ ਦਿੰਦੀ ਹੈ ਮੈਨੂੰ ਫਿਲਮ ਨੇ ਐਕਸਪੀਰੀਅੰਸ ਦਿੱਤਾ ਤੁਸੀਂ ਹੋਰ ਐਜ਼ ਐਨ ਐਕਟਰ ਸਿੱਖਦੇ ਹੋ ਚੀਜ਼ਾਂ ਕਿ ਮਤਲਬ ਜਦੋਂ ਤੁਸੀਂ ਕਿਰਦਾਰ 'ਚ ਜਾਂਦੇ ਹੋ ਬਹੁਤ ਕੁਛ ਤੁਹਾਨੂੰ ਕਰਨਾ ਪੈਂਦਾ ਆ ਅਤੇ ਵਧੀਆ ਲੱਗਿਆ ਬਟ ਇਟ ਵਾਸ ਅ ਵੈਰੀ ਗੁੱਡ ਐਕਸਪੀਰੀਅੰਸ ਦਾ ਕਿੰਨਾ ਕੁਛ ਕਰਨਾ ਪੈਂਦਾ ਐਜ਼ ਐਨ ਐਕਟਰ ਇੱਕ ਪਰਸਨ ਨੂੰ ਜਦੋਂ ਤੁਸੀਂ ਕਿਰਦਾਰ ਦੇ ਵਿੱਚ ਹੁੰਦੇ ਹੋ ਤੁਸੀਂ ਕੁਝ ਆਪਣਾ ਐਕਸਪੀਰੀਅੰਸ ਸਾਂਝਾ ਕਰਨਾ ਚਾਹੋ ਇਸ ਫਿਲਮ ਦੇ ਨਾਲ ਜੁੜਨ ਦਾ ਕਿਵੇਂ ਤੁਸੀਂ ਜੁੜੇ ਕਿਵੇਂ ਕਾਸਟਿੰਗ ਹੋਈ ਕਿਵੇਂ ਲਿੰਕ ਬਣੇ ਔਰ ਕਿਵੇਂ ਤੁਸੀਂ ਅੱਜ ਇਸ ਜਗ੍ਹਾ ਤੇ ਪਹੁੰਚੇ ਲਾਈਕ ਬਲਜੀਤ ਜੀ ਆਪਾਂ ਪਹਿਲਾਂ ਤੋਂ ਜਾਣਦੇ ਸੀ ਤਾਂ ਆਪਾਂ ਕੋਈ ਹੋਰ ਸਕ੍ਰਿਪਟ ਕਰਨੀ ਸੀ ਤਾਂ ਆਪਾਂ ਉਹਦੀ ਤਿਆਰੀ ਕਰ ਰਹੇ ਸੀ ਤਾਂ ਇੱਕ ਦਿਨ ਸਡਨਲੀ ਕਾਲ ਆਇਆ ਕਿ ਆ ਜਾ ਮੈਨੂੰ ਤੈਨੂੰ ਇੱਕ ਸਕ੍ਰਿਪਟ ਸੁਣਾਉਣੀ ਹੈ ਮੈਂ ਕਿਹਾ ਠੀਕ ਹੈ ਆਪਾਂ ਮਿਲੇ ਉਹਨਾਂ ਨੇ ਸਕ੍ਰਿਪਟ ਸੁਣਾਈ ਮੇਰੇ ਕੋਲ ਬਹੁਤ ਵਧੀਆ ਬਟ ਆਪਾਂ ਤਾਂ ਕੁਛ ਹੋਰ ਨਹੀਂ ਕਰ ਰਹੇ ਸੀ ਨਹੀਂ ਉਹਨਾਂ ਆਪਾਂ ਬਾਅਦ 'ਚ ਕਰਾਂਗੇ ਉਹ ਜਦੋਂ ਨਹੀਂ ਬਣੀ ਪਰ ਇਹ ਬਣ ਗਈ ਅਤੇ ਸਕ੍ਰਿਪਟ ਇੰਨੀ ਪਿਆਰੀ ਸੀ ਇੰਨੀ ਕੰਪਲੀਕੇਟਿਡ ਸੀ ਫਸਟ ਨਰੇਸ਼ਨ ਮੈਨੂੰ ਲੱਗਿਆ ਈਜ਼ੀ ਥਿੰਗ ਨਹੀਂ ਹੈਗੀ ਤਾਂ ਮੈਨੂੰ ਨਾ ਹਮੇਸ਼ਾ ਕੁਛ ਡਿਫੀਕਲਟ ਕਰਨ 'ਚ ਮਜ਼ਾ ਆਉਂਦਾ ਕਿਉਂ ਮੈਂ ਹਮੇਸ਼ਾ ਬੋਲਦੀ ਮੈਨੂੰ ਬਾਬੀ ਡੋਲ ਨਹੀਂ ਬਣਨਾ ਕਿਤੇ ਵੀ ਜਾ ਕੇ ਮਤਲਬ ਐਕਟਰ ਹੈ ਆਰਟਿਸਟ ਹੈ ਉਹ ਕੰਮ ਕਰੀਏ ਜਿੱਥੇ ਜਾ ਕੇ ਨਾ ਸਕੂਨ ਮਿਲੇ ਪਰਫੋਰਮੈਂਸ ਮਿਲੀਏ ਲਾਈਕ ਮਾਡਲਿੰਗ ਉਹ ਸਾਰੀ ਚੀਜ਼ਾਂ ਤਾਂ ਅਲੱਗ ਹੋ ਜਾਂਦੀਆਂ ਅਤੇ ਇਹ ਉੱਦਾਂ ਦੀ ਸਕ੍ਰਿਪਟ ਸੀਗੀ ਜਿਸ 'ਚ ਕੁਛ ਕਰਨ ਨੂੰ ਸੀਗਾ ਅਤੇ ਮੈਂ ਇਸ 'ਚ ਡਰਾਈਵਿੰਗ ਕੀਤੀ ਮੈਨੂੰ ਡਰਾਈਵਿੰਗ ਨਹੀਂ ਆਉਂਦੀ ਸੀ ਕਰਨ ਮੈਨੂੰ ਗੱਡੀ ਫੜਾਤੀ ਉਹ ਵੀ ਹਾਈਵੇ 'ਤੇ ਮਤਲਬ ਮੈਨੂੰ ਬੋਲਿਆ ਗੱਡੀ ਆਉਂਦੀ ਚਲਾਈ ਮੈਂ ਕਿਹਾ ਹਾਂ ਬਸ ਆਟੋਮੈਟਿਕ ਦੇਣਾ ਮੈਨੂੰ ਹੈ ਨਾ ਮੈਂ ਚਲਾ ਰਹੀ ਹਾਂ ਮੈਂ ਬੈਠੀ ਹਾਂ ਮੈਂ ਕਿਹਾ ਮੇਰੇ ਕੋਲ ਆ ਕੇ ਏਡੀ ਬੈਠੋ ਮੈਂ ਇਕੱਲੀ ਨਹੀਂ ਮਰਦੀ ਮੈਨੂੰ ਨਹੀਂ ਆਉਂਦੀ ਮੇਰੇ ਪਸੀਨੇ ਛੁੱਟ ਰਹੇ ਸੀ ਹਾਈਵੇ 'ਤੇ ਆਪਾਂ ਬਨੂਰ ਹਾਈਵੇ 'ਤੇ ਆਪਾਂ ਗੱਡੀ ਚਲਾ ਰਹੇ ਸੀ ਬਟ ਮੈਂ ਚਲਾ ਲਈ ਵਧਿਆ ਇੱਕ ਸੀਨ ਸੀ ਫਾਸਟ ਗੱਡੀ ਚਲਾ ਕੇ ਆਉਣੀ ਸੀ ਸਾਹਮਣੇ ਕੈਮਰਾ ਸੀ ਮੈਂ ਇੰਨੀ ਫਾਸਟ ਗੱਡੀ ਚਲਾ ਕੇ ਆਈ ਪਰ ਮੈਂ ਮਾਰਿਆ ਨਹੀਂ ਕਿਸੇ ਨੂੰ ਮੈਂ ਵਧੀਆ ਚਲਾ ਲਈ ਬਾਕੀ ਧੀਰਜ ਨਾਲ ਲਾਈਕ ਆਪਾਂ ਦੋਸਤ ਸੀਗੇ ਪਹਿਲਾਂ ਤੋਂ ਬਟ ਪਹਿਲੀ ਵਾਰ ਆਪਾਂ ਜਦ ਸੀਨ ਕੀਤਾ ਉਹ ਸੀ ਵੀ ਖਤਰਨਾਕ ਜਿਹਾ ਸੀਨ ਮੈਂ ਇੱਦਾਂ ਬੈਠੀ ਸੀ ਸਾਹਮਣੇ ਬੈਠੇ ਸੀ ਮੈਂ ਇੱਦਾਂ ਦੇਖਿਆ ਮੈਂ ਕਿਹਾ ਇੱਦਾਂ ਕਰੈਕਟਰ 'ਚ ਆ ਗਿਆ ਮੈਂ ਵੀ ਥੱਲੇ ਹੋਈ ਮੈਂ ਕਿਹਾ ਪੂਜਾ ਕਰੈਕਟਰ 'ਚ ਇਹਨੇ ਮਾਰਨੇ ਫਿਰ ਉਸ ਤੋਂ ਬਾਅਦ ਤਾਂ ਬਟ ਪੂਰੀ ਫਿਲਮ ਬਹੁਤ ਵਧੀਆ ਸੀ ਆਪਾਂ ਫਿਲਮ ਦੇ ਸੈੱਟ 'ਤੇ ਜ਼ਿਆਦਾ ਇੰਜੋਏ ਨਹੀਂ ਕੀਤਾ ਕਿਉਂਕਿ ਬਹੁਤ ਇੰਟੈਂਸ ਫਿਲਮ ਆ ਸਭ ਆਪਣੇ ਕਰੈਕਟਰ 'ਚ ਸੀਗੇ ਸਭ ਦਾ ਆਪਣਾ ਇੱਕ ਇੱਕ ਇਮੋਸ਼ਨ ਸੀਗਾ ਇਹਨਾਂ ਦਾ ਕੁਛ ਸੀਰੀਅਸ ਪਾਗਲਪਨ ਉਹਨਾਂ ਦਾ ਕੁਛ ਐਂਗਰ ਮੇਰਾ ਪਿਆਰ ਆਪਾਂ ਸਾਰੇ ਆਪਣੇ ਇਮੋਸ਼ਨਸ ਨੂੰ ਪਕੜ ਕੇ ਚੱਲ ਰਹੇ ਸੀ ਬਟ ਉਸ ਤੋਂ ਬਾਅਦ ਹੁਣ ਆਪਾਂ ਨੂੰ ਫਨ ਕਰਨ ਦਾ ਟਾਈਮ ਮਿਲ ਰਿਹਾ ਹੁਣ ਆਪਾਂ ਥੋੜ੍ਹਾ ਫਨ ਕਰ ਰਹੇ ਹਾਂ ਬਿਲਕੁਲ ਸਹੀ ਗੱਲ ਅੱਛਾ ਧੀਰਜ ਕੁਮਾਰ ਬਾਰੇ ਨਾ ਇੱਕ ਪਰਸੈਪਸ਼ਨ ਬਣੀ ਹੋਈ ਹੈ ਇਹਨਾਂ ਦੇ ਫਰੈਂਡ ਨੇ ਜਗਜੀਤ ਉਹਨਾਂ ਨੂੰ ਮੈਂ ਪੁੱਛਿਆ ਸੀ ਕਿ ਉਹ ਇਨਸਾਨ ਜਦੋਂ ਤੁਸੀਂ ਆਈਸੋਲੇਸ਼ਨ 'ਚ ਬੈਠਦੇ ਹੋ ਕਿਵੇਂ ਦੇ ਨੇ ਉਹ ਕਹਿੰਦੇ ਮੇਰੇ ਨਾਲ ਫਿਲਮਾਂ ਦੀ ਬਹੁਤ ਗੱਲਾਂ ਕਰਦੇ ਅਸੀਂ ਫਿਲਮਾਂ ਦੀ ਬਹੁਤ ਗੱਲਾਂ ਕਰਦੇ ਹਾਂ ਉਹ ਇੱਧਰੋਂ ਦੀ ਕੋਈ ਫਿਲਮ ਕੱਢ ਕੇ ਲਿਆਊਗਾ ਮੈਂ ਇੱਧਰੋਂ ਦੀ ਕੱਢੂੰ ਅਸੀਂ ਦੂਸਰੇ ਨੂੰ ਦੱਸਾਂਗੇ ਕਿ ਆਹ ਦੇਖੋ ਰਿਕਮੈਂਡੇਸ਼ਨ ਦੇ ਰਾਈਟ ਉਸ ਸੈੱਟ 'ਤੇ ਵੀ ਇਸੀ ਗੱਲਾਂ ਦੇ ਨਾਲ ਦਿਨ ਲੰਘ ਜਾਂਦਾ ਸੀ ਜਾਂ ਕੁਝ ਹੋਰ ਗੱਲਾਂ ਵੀ ਹੁੰਦੀਆਂ ਸੀ ਧੀਰਜ ਕੁਮਾਰ ਦੀ ਪਰਸੈਪਸ਼ਨ ਜਿਹੜੀ ਹੈਗੀ ਹੈ ਇਦਾਂ ਦੀ ਇਹ ਨਹੀਂ ਕੁਝ ਹੋਰ ਨੇ ਤੁਸੀਂ ਦੱਸੋ ਤਾਂ ਕਿਰਦਾਰ 'ਚ ਹੀ ਰਹਿੰਦੇ ਸੀਗੇ ਉੱਥੇ ਦੇ ਉਹ ਇੱਕ ਫਿਲਮਾਂ ਦੀ ਨਹੀਂ ਹੈ ਉਹ ਬਹੁਤ ਜ਼ਿਆਦਾ ਮਤਲਬ ਇੱਕ ਸਾਈਕੋ ਕੈਰੈਕਟਰ ਹੋਣਾ ਮਤਲਬ ਜਿਹਨੂੰ ਕੁਛ ਬਿਮਾਰੀ ਹੈ ਔਰ ਯੂ ਨੋ ਬਹੁਤ ਸਾਰੀਆਂ ਚੀਜ਼ਾਂ ਮਿਕਸ ਸੀ ਲਾਈਕ ਇਹ ਕੈਰੈਕਟਰ 'ਚ ਬਹੁਤ ਸਾਰੀਆਂ ਚੀਜ਼ਾਂ ਮਿਕਸ ਹੈਗੀਆਂ ਸੀ ਜੋ ਮੈਨੂੰ ਐਂ ਲੱਗਦਾ ਸੀ ਕਿ ਉਹ ਸਾਰੇ ਇਮੋਸ਼ਨਸ ਨੂੰ ਹੋਲਡ ਕਰਨਾ ਬਹੁਤ ਟਫ ਸੀ ਕਿ ਤੁਹਾਨੂੰ ਮੈਮਰੀ ਪ੍ਰੋਬਲਮ ਵੀ ਆ ਤੁਹਾਨੂੰ ਇੱਕ ਫੋਬੀਆ ਵੀ ਹੈਗਾ ਤਾਂ ਮੈਂ ਉਸ ਚੀਜ਼ 'ਤੇ ਬਹੁਤ ਰਿਸਰਚ ਕੀਤੀ ਸੀ ਕਿ ਜਿਹਨਾਂ ਨੂੰ ਮੈਮਰੀ ਪ੍ਰੋਬਲਮ ਹੁੰਦੀ ਆ ਉਹ ਕਿਵੇਂ ਰਿਐਕਟ ਕਰਦੇ ਆ ਉਹ ਕਿਵੇਂ ਰਹਿੰਦੇ ਆ ਜਾਂ ਕੀ ਥੋਟ ਚੱਲਦਾ ਰਹਿੰਦਾ ਔਰ ਮੈਨੂੰ ਲੱਗਦਾ ਕਿ ਇੱਕ ਦੋ ਪੁਆਇੰਟ 'ਤੇ ਇੱਦਾਂ ਹੋ ਗਿਆ ਸੀ ਕਿ ਮੈਨੂੰ ਐਂ ਲੱਗਿਆ ਕਿ ਹਾਂ ਵੀ ਮੈਂ ਬਹੁਤ ਜ਼ਿਆਦਾ ਇਸ ਚੀਜ਼ ਦੇ ਵਿੱਚ ਇਨਵੋਲਵ ਹੋ ਗਿਆ ਤਾਂ ਫਿਲਮਾਂ ਦੀਆਂ ਹਮੇਸ਼ਾ ਹੀ ਸਾਡੇ ਕੋਈ ਬਰਥਡੇ ਪਾਰਟੀ ਹੁੰਦੀ ਹੈ ਤਾਂ ਸਾਡੇ ਕਈ ਦੋਸਤ ਹੈਗੇ ਆ ਉਹ ਕਹਿ ਦਿੰਦੇ ਆ ਕਿ ਯਾਰ ਅਸੀਂ ਤਾਂ ਆਵਾਂਗੇ ਜੇ ਤੁਸੀਂ ਫਿਲਮਾਂ ਦੀਆਂ ਗੱਲਾਂ ਨਹੀਂ ਕਰੋਗੇ ਵੀ ਜੇ ਬਰਥਡੇ ਪਾਰਟੀ ਵੀ ਹੈਗੀ ਆ ਫਿਰ ਵੀ ਮਤਲਬ ਫਿਲਮ ਦੀ ਗੱਲ ਚੱਲ ਰਹੀ ਆ ਹਮੇਸ਼ਾ ਮੈਨੂੰ ਇਹ ਲੱਗਦਾ ਹੁੰਦਾ ਕਿ ਫਿਲਮ ਤੋਂ ਬਿਨਾਂ ਕੋਈ ਗੱਲ ਕਦੇ ਆਉਂਦੀ ਨਹੀਂ ਦਿਮਾਗ 'ਚ ਵੀ ਐਂ ਤੁਰੇ ਜਾਣਾ ਫਿਲਮ ਦੀ ਗੱਲ ਮਤਲਬ ਇੱਦਾਂ ਸਿਨੇਮਾ ਜੇ ਸਿਨੇਮਾ ਬਲਜੀਤ ਦੇ ਨਾਲ ਮੇਰੀ ਡਿਸਕਸ਼ਨ ਹੁੰਦੀ ਰਹਿੰਦੀ ਹੈ ਅਸੀਂ ਕਈ ਵਾਰੀ ਮੈਨੂੰ ਇਹ ਲੱਗਦਾ ਹੁੰਦਾ ਕਿ ਯਾਰ ਹੋਰ ਗੱਲ ਕਰਨੀ ਚਾਹੀਦੀ ਹੈ ਵੀ ਫੈਮਿਲੀ 'ਚ ਬੈਠੇ ਉਹਨਾਂ ਨੂੰ ਵੀ ਲੱਗਦਾ ਕਿ ਹਾਂ ਇਹ ਸਿਨੇਮੇ ਤੋਂ ਬਿਨਾਂ ਕੋਈ ਗੱਲ ਹੀ ਨਹੀਂ ਕਰਨਾ
ਜਨੂਨ ਆ ਹਾਂ ਮਤਲਬ ਵਧੀਆ ਲੱਗਦਾ ਇਦਾਂ ਨਾਰਮਲ ਲਾਈਫ ਵੀ ਫਿਲਮਾਂ ਦੀ ਗੱਲਾਂ ਸਕ੍ਰਿਪਟ ਦੀ ਗੱਲਾਂ ਹੁੰਦੀਆਂ ਤੇ ਸੈਟ ਤੇ ਕੈਰੈਕਟਰ ਦੀ ਗੱਲਾਂ ਹੁੰਦੀਆਂ ਪਰ ਮੈਨੂੰ ਕਈ ਵਾਰੀ ਐਵੇਂ ਹੀ ਲੱਗਦਾ ਹੁੰਦਾ ਕਿ ਕਈ ਵਾਰੀ ਮੈਂ ਸਬਜ਼ੀ ਮੰਡੀ ਵੀ ਜਾਂਦਾ ਜਾਂ ਮੈਂ ਨਾ ਮਾਈਂਡ ਹੀ ਉਦਾਂ ਦਾ ਬਣ ਗਿਆ ਕਿ ਮੈਂ ਅਬਜ਼ਰਵ ਕਰਦਾ ਰਹਿਣਾ ਇਹ ਲੋਸਟ ਰਹਿੰਦੇ ਨੇ ਮਤਲਬ ਉਹ ਵੀ ਅਬਜ਼ਰਵ ਕਰਦਾ ਰਹਿਣਾ ਵੀ ਆਹ ਕੈਰੈਕਟਰ ਅੱਜ ਵੀ ਸਵੇਰੇ ਮੈਂ ਇੱਕ ਸਕ੍ਰਿਪਟ ਤੇ ਬਲਜੀਤ ਨਾਲ ਡਿਸਕਸ ਕਰ ਰਿਹਾ ਸੀ ਤਾਂ ਮੈਂ ਉਹਦੇ ਲੁੱਕਸ ਕੱਢ ਰਿਹਾ ਸੀ ਤੇ ਉਹ ਚੀਜ਼ ਮੈਨੂੰ ਐ ਕਈ ਵਾਰੀ ਲੱਗਦਾ ਕਿ ਯਾਰ ਪਤਾ ਨਹੀਂ ਫਿਲਮ ਨਾ ਹੁੰਦੀ ਆ ਇਹ ਲਾਈਨ 'ਚ ਨਾ ਹੁੰਦਾ ਤਾਂ ਮੈਂ ਪਤਾ ਨਹੀਂ ਕਿੱਥੇ ਹੁੰਦਾ ਬਿਲਕੁਲ ਸਹੀ ਗੱਲ ਅੱਛਾ ਸਭ ਤੋਂ ਵਧੀਆ ਰਿਵਾਰਡ ਕੀ ਲੱਗਦਾ ਇਸ ਲਾਈਨ ਦੇ ਵਿੱਚ ਆਉਣ ਦਾ ਜਾਂ ਇਸ ਪ੍ਰੋਫੈਸ਼ਨ ਨੂੰ ਚੂਜ਼ ਕਰਨ ਦਾ ਐਜ਼ ਐਨ ਐਕਟਰ ਕੀ ਸਭ ਤੋਂ ਵਧੀਆ ਰਿਵਾਰਡ ਕੀ ਮਿਲਿਆ ਹਾਲ ਤੱਕ ਲੱਗਦਾ ਕੀ ਮਿਲ ਸਕਦਾ ਜ਼ਿਆਦਾ ਤੋਂ ਜ਼ਿਆਦਾ ਇੱਕ ਤਾਂ ਮਤਲਬ ਪਹਿਲਾਂ ਹੀ ਤੋਂ ਇਹ ਮੇਰਾ ਪੈਸ਼ਨ ਸੀਗਾ ਮਤਲਬ ਕਿ ਮੈਂ ਪੈਸ਼ਨ ਐਕਚੁਅਲੀ ਸੀਗਾ ਨਹੀਂ ਪੈਸ਼ਨ ਬਣ ਗਿਆ ਮੇਰੀ ਜੋ ਸ਼ੁਰੂਆਤ ਹੈ ਬਹੁਤ ਡਿਫਰੈਂਟ ਹੋਈ ਹੈ ਕਿਉਂਕਿ ਮੈਂ ਨੋਰਮਲ ਇੱਕ ਡਿਪਲੋਮਾ ਕੀਤਾ ਸੀਗਾ ਆਫਿਸ ਮੈਨੇਜਮੈਂਟ 'ਚ ਐਂਡ ਮੈਂ ਜੋਬ ਕਰਨਾ ਚਾਹੁੰਦੀ ਸੀ ਬਟ ਫਿਰ ਉਸ ਤੋਂ ਬਾਅਦ ਮੈਂ ਡਿਸਾਈਡ ਕੀਤਾ ਇੱਕ ਮੈਨੂੰ ਕੋਰਸ ਦਿਖਿਆ ਕਿ ਨਹੀਂ ਯਾਰ ਮਤਲਬ ਆਈ ਐਮ ਨੋਟ ਸੈਟਿਸਫਾਈਡ ਵਿਦ ਇਟ ਇੱਕ ਹੁੰਦਾ ਅੰਦਰ ਨਾ ਤੁਹਾਡੇ ਕੁਛ ਚੱਲਦਾ ਰਹਿੰਦਾ ਆ ਮਤਲਬ ਨਹੀਂ ਯੂ ਆਰ ਮੇਡ ਫੋਰ ਸਮਥਿੰਗ ਡਿਫਰੈਂਟ ਅਤੇ ਜਦੋਂ ਮੈਂ ਕੋਰਸ ਕੀਤਾ ਅਨੁਪਮ ਖੇਰ ਅਕੈਡਮੀ ਤੋਂ ਬੰਬੇ ਜਦੋਂ ਮੇਰਾ ਉੱਧਰ ਦਾ ਸਫ਼ਰ ਸ਼ੁਰੂ ਹੋਇਆ ਪਤਾ ਨਹੀਂ ਮੈਨੂੰ ਕਿੱਦਾਂ ਟਾਈਮ ਨਿਕਲਿਆ ਕਿੱਦਾਂ ਮਤਲਬ ਉਹ ਪ੍ਰੋਫੈਸ਼ਨ ਪੈਸ਼ਨ 'ਚ ਕਨਵਰਟ ਹੋ ਗਿਆ ਇੰਨੀ ਲੰਬੀ ਜਰਨੀ ਰਹੀ ਔਰ ਹੁਣ ਤਾਂ ਇੱਦਾਂ ਲੱਗਦਾ ਹੈ ਕਿ ਇਸ ਤੋਂ ਆਈ ਡੋਂਟ ਥਿੰਕ ਸੋ ਆਈ ਕੈਨ ਡੂ ਐਨੀਥਿੰਗ ਐਲਸ ਐਕਸੈਪਟ ਫੋਰ ਐਕਟਿੰਗ ਮਤਲਬ ਕਿਉਂਕਿ ਹਰ ਕਿਰਦਾਰ ਤੁਸੀਂ ਹਰ ਸੈੱਟ 'ਤੇ ਜਾਂਦੇ ਹੋ ਹਰੇਕ ਡਿਫਰੈਂਟ ਸਕ੍ਰਿਪਟ ਜਦੋਂ ਤੁਸੀਂ ਹਰ ਕਿਰਦਾਰ ਕਰਦੇ ਹੋ ਤੁਸੀਂ ਹਰ ਰੰਗ ਦੇ ਵਿੱਚ ਢਲ ਜਾਂਦੇ ਹੋ ਅਤੇ ਆਹ ਮੇਰੇ ਲਈ ਇੱਕ ਬਹੁਤ ਵੱਡਾ ਆਹੀ ਰਿਵਾਰਡ ਹੈ ਕਿ ਮੈਂ ਇਸ ਫਿਲਮ ਇੰਡਸਟਰੀ ਦੇ ਨਾਲ ਜੁੜੀ ਹੋਈ ਹਾਂ ਔਰ ਅਲੱਗ ਅਲੱਗ ਕਿਰਦਾਰ ਪਰਫੋਰਮ ਕਰ ਰਹੀ ਹਾਂ ਔਰ ਸਭ ਤੋਂ ਵੱਡਾ ਇੱਕ ਅਵਾਰਡ ਮੇਰੇ ਲਈ ਆਇਆ ਜਦੋਂ ਸਕਸੈਸ ਜਿਹਨੂੰ ਮੈਂ ਕਹੂੰਗੀ ਜਦੋਂ ਮੈਨੂੰ ਉਹ ਅਪਰੀਸੀਏਸ਼ਨ ਮਿਲਦਾ ਕਿਉਂਕਿ ਸਕਸੈਸ ਦੀ ਕੋਈ ਟਰਮ ਮਤਲਬ ਮੈਨੂੰ ਨਹੀਂ ਹੁੰਦੀ ਕੋਈ ਸਕਸੈਸ ਟਰਮ ਐਗਜਿਸਟ ਕਰਦੀ ਸਕਸੈਸ ਉਹੀ ਹੈ ਜਦੋਂ ਲੋਕ ਤੁਹਾਡੇ ਕੰਮ ਨੂੰ ਅਪਰੀਸ਼ੀਏਟ ਕਿਉਂਕਿ ਫਿਲਮ ਦਾ ਹਿੱਟ ਹੋਣਾ ਫਲੋਪ ਹੋਣਾ ਦੈਟ ਇਜ਼ ਨੋਟ ਇਨ ਆਰ ਹੈਂਡਸ ਰਾਈਟ ਬਟ ਜਦੋਂ ਤੁਸੀਂ ਕੋਈ ਕਿਰਦਾਰ ਪਰਫੋਰਮ ਕਰਦੇ ਹੋ ਜੋ ਤੁਹਾਨੂੰ ਅਪਰੀਸੀਏਸ਼ਨ ਜਿੱਦਾਂ ਮੈਂ ਕੈਟ ਕੀਤਾ ਸੀਗਾ ਹੁਣੀ ਰੀਸੈਂਟਲੀ ਮੈਡਮ ਔਲਕ ਦਾ ਕੈਰੈਕਟਰ ਸੀ ਮਤਲਬ ਐਵਰੀਬਡੀ ਈਵਨ ਰਣਦੀਪ ਕੇਮ ਟੂ ਮੀ ਐਂਡ ਹੀ ਅਪਰੀਸ਼ੀਏਟਿਡ ਮਾਈ ਪਰਫੋਰਮੈਂਸ ਸੋ ਦੈਟ ਇਜ਼ ਅ ਸਕਸੈਸ ਫੋਰ ਮੀ ਇਹਨਾਂ ਦੀ ਗੱਲ ਨਾਲ ਹੀ ਅੱਗੇ ਗੱਲ ਜੋੜਾਂਗੇ ਉਹ ਸਕਸੈਸ ਨੂੰ ਕਹਿੰਦੇ ਕਿ ਕੋਈ ਇਹਦੀ ਡੈਫੀਨੇਸ਼ਨ ਹੀ ਪਰ ਅਪਸ ਐਂਡ ਡਾਊਨਸ ਆਉਂਦੇ ਰਹਿੰਦੇ ਨੇ ਐਜ਼ ਐਨ ਐਕਟਰ ਵੀ ਐਜ਼ ਅ ਪਰਸਨ ਵੀ ਤਾਂ ਜਦੋਂ ਤੁਹਾਡੀ ਲਾਈਫ 'ਚ ਇਸ ਕਰੀਅਰ ਦੇ ਵਿੱਚ ਅਪਸ ਐਂਡ ਡਾਊਨਸ ਆਉਂਦੇ ਨੇ ਜਾਂ ਆਉਣਗੇ ਵੀ ਤਾਂ ਸਪੋਰਟ ਸਿਸਟਮ ਕੌਣ ਹੈ ਕਿਹਦੇ 'ਤੇ ਸਭ ਤੋਂ ਜ਼ਿਆਦਾ ਤੁਸੀਂ ਗੱਲ ਕਿ ਟਰੱਸਟ ਕਰਦੇ ਹੋ ਜਿਹਦੇ ਨਾਲ ਤੁਸੀਂ ਦਿਲ ਦੀ ਗੱਲ ਬੜੇ ਖੁੱਲ੍ਹ ਕੇ ਕਰ ਸਕਦੇ ਹੋ ਇਸੇ ਮੈਂ ਤਾਂ ਬਹੁਤ ਸਪਿਰਿਚੁਅਲ ਹੈਗੀ ਤਾਂ ਮੈਂ ਤਾਂ ਮੈਨੂੰ ਲੱਗ ਮੈਂ ਜ਼ਿਆਦਾ ਹੁਣ ਤਾਂ ਭੂਤਾਂ ਵੀ ਦੇਖਦੀ ਹਾਂ ਮੈਂ ਨਾ ਦੱਸ ਰਹੀ ਸੀ ਇਹਨੂੰ ਕਹਿੰਦੀ ਮੈਨੂੰ ਭੂਤਾਂ ਦੇਖਦੀ ਮੈਂ ਤਾਤੀ ਰੁਕੋ ਰੁਕੋ ਸਾਰੀ ਕਹਾਣੀ ਉਤਾਤੀ ਮਤਲਬ ਮੈਂ ਬਹੁਤ ਜ਼ਿਆਦਾ ਸਪਿਰਿਚੁਅਲੀ ਰੱਬ ਤੋਂ ਕਨੈਕਟਡ ਫੀਲ ਕਰਦੀ ਹਾਂ ਤਾਂ ਮੈਨੂੰ ਹੁਣ ਜੋ ਸਮਝ ਆਈ ਹੈ ਲਾਈਫ ਦੀ ਮੈਨੂੰ ਲੱਗਦਾ ਕਿ ਲਾਈਫ 'ਚ ਕੁਛ ਗਲਤ ਵੀ ਹੋ ਰਿਹਾ ਨਾ ਉਹ ਗਲਤ ਨਹੀਂ ਹੈ ਉਹ ਥੋੜ੍ਹੇ ਟਾਈਮ ਬਾਅਦ ਤੁਹਾਨੂੰ ਪਤਾ ਲੱਗੇਗਾ ਉਹਦਾ ਕੁਛ ਰੀਜ਼ਨ ਹੈ ਕਿਉਂਕਿ ਜਦ ਤੁਸੀਂ ਉਸ ਤੋਂ ਕਨੈਕਟਡ ਹੁੰਦੇ ਹੋ ਨਾ ਤੁਸੀਂ ਸਭ ਕੁਛ ਉਸ ਤੋਂ ਦਿੰਦੇ ਰਹੋ ਨਾ ਤਾਂ ਤੁਹਾਨੂੰ ਪਤਾ ਲੱਗਦਾ ਉਹ ਤੁਹਾਡੇ ਨਾਲ ਗਲਤ ਨਹੀਂ ਕਰ ਸਕਦਾ ਜਿਵੇਂ ਤੁਹਾਡੇ ਪੇਰੈਂਟਸ ਤੁਹਾਡੇ ਲਈ ਕਦੇ ਵੀ ਗਲਤ ਨਹੀਂ ਕਰ ਸਕਦੇ ਉੱਪਰ ਵਾਲਾ ਵੀ ਨਹੀਂ ਕਰ ਸਕਦਾ ਸ਼ਾਇਦ ਉਹ ਅੱਜ ਦੋ ਹੰਝੂ ਡਿਗਾ ਦੂਗਾ ਅੱਖਾਂ 'ਚੋਂ ਅੱਗੇ 100 ਤੋਂ ਬਚਾ ਰਿਹਾ ਉਹ ਇਸ ਲਈ 2 ਡਿਗਾ ਰਿਹਾ ਹੈ ਨਾ ਤੋ ਆਈ ਬਿਲੀਵ ਦੈਟ ਤੋ ਉਸ ਤੋਂ ਬਾਅਦ ਮੈਨੂੰ ਕੁਛ ਡਿਸਕਸ ਵੀ ਕਰਨਾ ਹੁੰਦਾ ਹੈ ਤਾਂ ਮੇਰੀ ਸਿਸਟਰ ਹੈਗੀ ਮੈਂ ਉਹਦੇ ਬਹੁਤ ਕਲੋਜ਼ ਹਾਂ ਆਪਾਂ ਬਹੁਤ ਗੱਲਾਂ ਕਰਦੇ ਰਹਿੰਦੇ ਹਾਂ ਮਤਲਬ ਦਿਨ 'ਚ 2-3 ਫੋਨ ਹੋ ਜਾਂਦੇ ਆ ਇੱਦਾਂ ਹੋ ਗਿਆ ਇਹ ਹੋ ਗਿਆ ਇਹ ਬੋਲਿਆ ਰਿਲੈਕਸ ਪੁੱਛੀ ਰਿਲੈਕਸ ਕੁਛ ਵੀ ਇੱਦਾਂ ਦਾ ਹੁੰਦਾ ਤਾਂ ਇਹ ਹੈਗਾ ਉਸ ਤੋਂ ਬਾਅਦ ਮੈਂ ਫਿਰ ਮੈਡੀਟੇਸ਼ਨ ਕਰਨੇ ਬਹਿ ਜਾਂਦੀ ਹਾਂ ਮੈਂ ਜ਼ਿਆਦਾ ਹੁੰਦੀ ਹਾਂ ਫਿਰ ਮੈਨੂੰ ਹਰ ਚੀਜ਼ ਦਾ ਜਵਾਬ ਮਿਲ ਜਾਂਦਾ ਮੈਂ ਬਹੁਤ ਕਨੈਕਟਡ ਫੀਲ ਕਰਦੀ ਹਾਂ ਰੱਬ ਤੋਂ ਹਾਂ ਲਾਅ ਆਫ ਅਟਰੈਕਸ਼ਨ ਹੈਗਾ ਦੇਖਿਆ ਜਾਏ ਤਾਂ ਜੋ ਤੁਸੀਂ ਸੋਚਦੇ ਹੋ ਮਤਲਬ ਜਿੰਨਾ ਤੁਸੀਂ ਪੋਜ਼ਿਟਿਵ ਆਪਣੇ ਆਪ ਨੂੰ ਰੱਖਦੇ ਹੋ ਉਹੀ ਚੀਜ਼ ਤੁਸੀਂ ਰਿਸੀਵ ਕਰਦੇ ਹੋ ਲਾਈਫ 'ਚ ਜਿੰਨਾ ਤੁਸੀਂ ਰੋਜ਼ ਕਹੋਗੇ ਅਰੇ ਨਹੀਂ ਹੋ ਰਿਹਾ ਨਹੀਂ ਹੋ ਰਿਹਾ ਯੂ ਗੈਟ ਦੈਟ ਵਾਈਬ ਦੈਟ ਡੋਨਟ ਹੈਪਨ ਓਨਲੀ ਸੋ ਤੁਸੀਂ ਕਿਵੇਂ ਓਵਰਕਮ ਕਰਦੇ ਹੋ ਕਿਸੇ ਫਿਲਮ ਦਾ ਚੱਲਣਾ ਜਾਂ ਨਾ ਚੱਲਣਾ ਇੱਕ ਅਲੱਗ ਗੱਲ ਹੈ ਪ੍ਰੋਫੈਸ਼ਨ ਹੋ ਗਿਆ ਪਰਸਨਲ ਲਾਈਫ 'ਚ ਮੈਂ ਆਮ ਜ਼ਿੰਦਗੀ 'ਚ ਕਿਵੇਂ ਓਵਰਕਮ ਕਰਦੇ ਛੋਟੀ ਛੋਟੀ ਚੀਜ਼ਾਂ ਕਦੇ ਵੀ ਮੈਨੂੰ ਇਹ ਲੱਗਦਾ ਹੁੰਦਾ ਕਿ ਜੇ ਆਪ ਅਪਸ ਐਂਡ ਡਾਊਨਸ ਨਾ ਹੋਣ ਤਾਂ ਲਾਈਫ ਇੰਟਰਸਟਿੰਗ ਨਹੀਂ ਰਹੂਗੀ ਲਾਈਫ ਦੀ ਇੱਕ ਬਿਊਟੀ ਇਹੀ ਆ ਕਿ ਔਰ ਮੈਨੂੰ ਇਹ ਲੱਗਦਾ ਹੁੰਦਾ ਕਿ ਜਿੱਥੋਂ ਮੈਂ ਆਇਆ ਖੇਤਾਂ ਦੇ ਵਿੱਚੋਂ ਕੰਮ ਕਰਦਾ ਹੋਇਆ ਜੇ ਮੈਂ ਇੱਥੇ ਪਹੁੰਚ ਗਿਆ ਇੱਥੇ ਨਹੀਂ ਸੋਚਿਆ ਹੋਇਆ ਸੀ ਤਾਂ ਅੱਗੇ ਵੀ ਉਹ ਕੁਦਰਤ ਨੂੰ ਪਤਾ ਹੈਗਾ ਉਹਨੇ ਡਿਜ਼ਾਈਨ ਕੀਤਾ ਉਹ ਮੈਂ ਲਿਟਰਲੀ ਕਦੇ ਵੀ ਫਿਲਮ ਦੇ ਹਿੱਟ ਫਲੋਪ 'ਤੇ ਕਦੇ ਨਹੀਂ ਜਾਂਦਾ ਮੈਂ ਇੱਕ ਫਿਲਮ ਕਰਦਾ ਉਹਦੇ ਨਾਲ ਰਿਲੇਟਡ ਡਬਿੰਗ ਕਰਦਾ ਪ੍ਰਮੋਸ਼ਨ ਕਰਦਾ ਜੋ ਵੀ ਮੈਨੂੰ ਕਾਲ ਆਉਂਦੀ ਮੈਂ ਆਪਦਾ ਕੰਮ ਕਰਦਾ ਰਹਿੰਦਾ ਮੈਨੂੰ ਲੱਗਦਾ ਕਿ ਕੰਮ ਆ ਕੋਈ ਚੀਜ਼ ਕਿਵੇਂ ਰਹਿ ਗਈ ਕੋਈ ਚੀਜ਼
फिल्म कोई लेट पहुँचती है ऑडियंस तक, कोई जल्दी पहुँच जाती है, तो वह एक चलता रहता आर्टिस्ट और मैं कदे भी इस चीज़ को नहीं लगे। मैं ऐ लगे कि जे मैं इत्थे पहुँच गया तो मैं अगे भी ना सोचा, अगे भी कुदरत जिथे ले जाना। मैं आपके काम को बहुत ईमानदारी करदा कि मैं ये रिलैक्स मैं फील करदा कि जो मैं फिल्म के सैट पर हुंदा या फिल्म पर काम कर रहा हुंदा तो मैं बहुत ईमानदारी काम करदा और मैं उही कर सकदा। फिल्म ने आपकी डेस्टिनेशन आप तय करनी हुंदी आ, आपां उहनूं ना तो रोक सकते ना उहनूं आपां हिट करा सकते ना आपां उहनूं फ्लॉप करा सकते, उहनें जिथे पहुँचना उन्हें पहुंचा। फ्राइडे तो बाद मानते हो कि फिल्म में ऑडियंस दी होगी? हाँ, मैं तो जो डबिंग कर रहा होना मैं लगता है कि फिल्म उदों ही जो आप बनाने उदों ही अपने दिमाग च होंदा कि तो फिल्म ऑडियंस की हैगी और ऑडियंस नू हक आ पूरा। जिमें मैं कई बार कई इंटरव्यूज देखी कई एक्ट्रेस दियाँ कि ऑडियंस ने ऐ कहता वो इस चीज़ का बुरा मान लेंगे या क्रिटिसाइज करता, मैं ऐ लगता उन्हों का हक आ। उन्होंने 200-300 रुपया खर्च करके तुहाडी फिल्म देखण गया, उन्होंने पूरा हक आ कि वो तुहाडी फिल्म का ऑपरेशन कर, पूरा हक आ मैंने लगता। और उही ऑपरेशन जो करते हैं तो जो चीज़ा निकल के आदियां ने वो मेरा होमवर्क आ कि इस फिल्म च मैं आ चीज़ सुनने मिली, अच्छा आ चीज़ से, अच्छा मैं आ चीज़ से काम करना चाहिए, वो होमवर्क होंगे एक्टर। ओके, सिनेमा का सब तो बेस्ट पार्ट तुम्हें की लगता है? जिदा सिनेमा आप बचपन तो देखते हैं, कई फिल्म के गाने चंगे लगते हैं, कई वो तो एक्टिंग सीख लेंगे, जिदा यह कहें कि मैं फिल्मों की गल्ला करता रहा, टैक्नीकल चीज़ा भी सीख लेंगे, हर एक अपने प्रोफेसन के हिसाब से ग्रैब कर लेंदा। तुम एक जो फिल्म देखते हो वो चो की ग्रैब करते हो जो तुहाडे प्रोफेसन काम भी आता है एक्टिंग तो अलावा? मैं मतलब इंटेंसिटी देखती हाँ कि कितना इंटेंस होकर डायरेक्टर ने, राइटर ने, एक्टर ने उस चीज़ में निभाया है। तो एज एन एक्टर मैं हमेशा बोलती हाँ आई फील सो ब्लेस्ड कि मैं इस प्रोफेशन च हैगी हाँ, क्योंकि आप सारे मतलब थोड़ा जा फिर डीप जाके बोल रही हाँ, मैंने इदा लगता आप सोल्स हैं, इस शरीर में मैं पूजा बनाया गया है, तो मेरे सोल ने बहुत सारे जन्म देखे हैं। तो लाइक आप मैं एक करैक्टर मिले, आप इदा भी एक्टिंग ही कर रहे हैं सारे रियल लाइफ, तो मैं प्रोफेशन भी वही चीज़ किया कि एक्टिंग। तो मैं इस लाइफ च हर किरदार निभाने मिल रहा है, मैं डॉक्टर भी बन रही हाँ, मैं नर्स भी बन रही हाँ, टेररिस्ट भी बन रही हाँ, मतलब हर करैक्टर निभा रही हाँ। तो मैं वो छोटी छोटी चीज़ा हर चीज़ तो ग्रैप करती हाँ। तो जब तुम बहुत इंटेंस हो जाते हो स्क्रिप्ट, मतलब अजकल तुम जानते हो, मैं तो लगता कोई गलत फिल्म भी नहीं होती। लोग बोलते हैं ना कि यार फिल्म नहीं वधिया, मतलब देखने जाओ, कोई फिल्म गंदी नहीं या गलत नहीं होती, तुम कुछ ना कुछ सीख के आते हो, है ना। तुम हजे हजे वो आदि पुरुष है ना, मैं वो वेख के आई, तो मतलब ठीक है अपा कुछ होर वेखे है ना, अपा बहुत ओल्ड स्कूल है, बट वो फिल्म जो तुम इस जनरेशन की गल करो ना, वो इस जनरेशन लिए हैगी, क्योंकि साड़ी इस जनरेशन पुरानी भाषा भी नहीं समझ आनी, समझ रहे हो। तो लाइक कुछ भी गलत नहीं हैगा, एक वन लाइनर तो ठीक ही है फिल्म का, कुछ वो गलत नहीं है, ऑफकोर्स रियलिटी नहीं हैगी उस ज़्यादा, बट कुछ भी गलत नहीं है। तो मैं लगता सब कुछ सही होता है, तो नजरिया देखने का, क्योंकि मैं ऐ लगता कि जिमें मैं चीज़ा देखदा कि आप कोई भी करैक्टर करते हैं फिल्म के, मैं वो कुछ गुड हैबिट उस करैक्टर की वो मैं आपकी लाइफ टालदा हूँ। जिमें मैं क्रिमिनल अर्जुन का करैक्टर किया तो वो तो मैं ये चीज़ सीखी कि जो थोड़े रिलेशन वर्क नहीं कर रहा हों तो तुम्हें दूजे तीजे बंदे की सलाह नहीं लैनी चाहिए, तुम्हें सीधा टॉक करनी चाहिए। मैं लगता कि वो ज़्यादा इंपोर्टेंट होंगी है, दूजा तुहाडी लाइफ बारे सही नहीं दस सकता। तो मैं हर फिल्म के आपके हर करैक्टर तो कोई चीज़ आपकी लाइफ के जी मैं गुड लगती। इस फिल्म के करैक्टर भी कुछ ये बहुत सारिया चीज़ा है कि वह बंदे का जोड़ा मुहब्बत को देखने का नज़रिया हैगा वह बहुत खूबसूरत आ, बाद जो उस चीज़ की ठेस लगती है तो मैं लगता कि उस चीज़ को होल्ड पर रख सकता सी उस चीज़ को, बट वो निकल जाता है। हाँ, एक गलत ट्रैक पर वो निकल जाता है, बट मैं लगता कि तुम कई बार किसी चीज़ को टाइम देना होंगे, जिमें आप कह दें गुस्सा है, गुस्से नूं थोड़ा जा टाइम दे दिओ ना तो अपने आप ठीक हो जाऊगा। गुस्सा उवें आ जिवें असीं हसदे आ, जिवें असीं रोंदे आ, उवें गुस्सा एक रस आ, तो मैनूं लगता कि वो हर इंसान च होगा, बस जस्ट तुसीं टाइम देना और होल्ड रखना। तो तुहाडी नज़रां दे विच सिनेमा की है, या जो तुम सिनेमा देखते हो किसी रिकमेंड करते हो कोई भी फिल्म, तो इमेजिन करते हो सिनेमा, तो इमेजिनेशन से की आता कि है सिनेमा की डेफिनेशन नज़रों के?
सिनेमा बहुत ही खूबसूरत है मेरी तो यही डेफिनेशन आती है, क्योंकि हर किरदार नाल जुड़ना, हर स्क्रिप्ट, हर एक फिल्म की कहानी अलग होंदी है, अड्ड अड्ड उहदे किरदार होंदे ने, ते जो क्योंकि सारी हुण देखो जिन्नी ऑडियंस है अजकल ऑडियंस भी बहुत इंटेलीजेंट हो गई है, वह इंटेलीजेंट सिनेमा देखना ही पसंद करती है ज़्यादातर। कॉमिक भी कॉमेडी भी वधिया देखते, जिदा मेरी फैमिली कॉमेडी फिल्म देखना पसंद करती है। एट द सेम टाइम मैं हुण जिदा अपनी फैमिली की गल करा, मेरे पापा हुण अगर जब तो आ लॉकडाउन होया आ उन्होंने OTT दी मैक्सिमम फिल्म देखी। कई बार होंगे कुछ प्रोजेक्ट तुसी नहीं फैमिली दे नाल बैठ के नहीं देख पाते, वो अपना एक ऑब्वियसली पर्दा होंदा आ, बट हुण डैड देख पर डैड बैठते हैं तो पूरी फिल्म देखते हैं, मैं अलग देखती हूँ वो अलग देखते हैं, बट सिनेमा सारे वधिया लगता है, सारे डिफरेंट कॉन्सैप्ट चाहिए, डिफरेंट स्क्रिप्ट चाहिए, बट लोग ना एक्सैप्ट नहीं करते उस चीज़ देखा जाए तो। अच्छा, पौने नौ की गल करिए, ये फिल्म 28 तरीक न रिलीज़ होने वाली है और थिएटर्स दे विच रिलीज़ होनी है। एक आम फैमिली की गल करिए, एक आम फैमिली तीन आप जाने लगे तो उन्होंने अपनी गड्डी ते जाना है, पार्किंग का खर्चा देना है, फिर फर्स्ट फ्लोर ते या टॉप फ्लोर ते जाके टाइम कढ़ना है, पॉपकॉर्न कोल्ड ड्रिंक खरीदने, उन्होंने मिनीमम जो करिए 1000 रुपये का खर्चा आएगा ही आएगा। तो ये टाइम ये पैसे इस फिल्म ते क्यों इन्वेस्ट करें, क्यों फिल्म देखना वाली, उन्होंने की मिलेगा? मैनू ऐ लगता एक तो थॉट ये हैगा कि हर बंदे दी आपदी लाइफ हैगी आ, आपदी एक फीलिंग हैगी आ, वो चाहे कोठे तो छाल मारे चाहे वह कुछ भी, आप मैं बहुत सारिया इंटरव्यूज ये देखिया ने, वो कहें भी आप फैमिली इन्ना पैसे ला रहे हैं, मैनू लगता कि हर बंदा आपकी लाइफ इंजॉय करता और वो चाहे हफ्ते 10 फिल्मा देखे 100 फिल्मा देखे आपके बच्चों लैके जाए, वो उन्होंने कॉल आ। और मेरा एज एन एक्टर सिर्फ ये काम आ कि मैं एक फिल्म इदा की सोचा, या मैनू हमेशा होंगे कि मैं डिफरेंट सिनेमा मेरी आईडी हो, मैं जो कोई मैनू कोई सोचे या जो मैं कोई याद करे तो कहे कि हाँ यार ये एक्टर बहुत डिफरेंट सिनेमा करता, तो मैं आपकी आई डी। हर बंदा आपके लिए लाइफ जिंदा है, आप किसी ये कह ही नहीं सकते कि तू जिमें मान लो मैं हूँ रैड लाइट रात में भी नहीं क्रॉस करता, मैं रैड लाइट पर खड़ जाता हूँ, जिड़ा क्रॉस कर रहा वो कॉल है ना, वो मैं ये नहीं कह सकता भी वो गलत हैगा मैं सही हैगा, मेरी सहन शक्ति है भी मैं रैड लाइट पर खड़ा, वो सहन शक्ति नहीं हैगी क्रॉस कर गया, इस करके मैं लगता। और उन्होंने मैं फैमिलीज़ में सिर्फ ये कहूँगा कि जो आप टॉक करते हैं या जो आप गल करते हैं साउथ के सिनेमे की, आप गल करते हैं कि साडा पंजाबी सिनेमा इदा नहीं बन रहा, साडा पंजाबी सिनेमा उदा नहीं बन रहा, तो ये सिर्फ मेकरस की कॉल नहीं हैगी या एक्टर्स की कॉल नहीं हैगी, ये कंबाइंड एफर्ट हैगा। तुसी साउथ च कदे भी देखियो फिल्म रिलीज़ होंदी आ तो उन्होंने आपकी एक ड्यूटी फील करते हैं कि असी फिल्म सिनेमे जाके देखनी आ, और जो एक्टर आता तो स्क्रीन रुकती है, तुसी बहुत सारिया वीडियोज़ देखी होनी तो वह स्क्रीन रुकती है और वह पूरा वो पैसे सरने ये सरना पुर उस चीज़ में फील करते हैं। और आप कल का काम नहीं है, मैं लगता भी मैं कह भी मैं कला कोई चीज़ कर लूँगा या मेकरस कला कर लेंगे, तो एक ऑडियंस की कॉल हैगी और ऑडियंस की आपकी मर्जी है सिनेमे देखने की, और जेडे सिनेमे एप्रीशिएट करती है तो ऑडियंस बहुत समझदार, वो एप्रीशिएट करती है अच्छे सिनेमे। बिल्कुल, इसी नाल रिगार्डिंग मेरा क्वेश्चन है, कोई यदा जवाब दे सकते, अपना पंजाब का जो रीजनल सिनेमा है ये बाकी रीजनल सिनेमाज नालों किवें अलग है, किवें अलग बनता है बनेगा? नहीं देखो मैनू ऐ लगता कि हर स्टेट का आपका सिनेमा है, जो आप साउथ की गल करते हैं या अपने अपने पंजाब का जो कल्चर मैं फील होंगे हमेशा कि साढ़े पंजाब का कल्चर बहुत व्डा, साड़ी ना एक पंजाब च फील आ एक, और अजे भी मेकरस ने वो चीज़ नू अजे मैनू लगता है कि वह कहानियां नहीं कही पंजाब दियां जिहड़ियां कहनियां बहुत जरूरी है, जिवें मैं मस्ताने का टीज़र देखिया तो जिहड़ी अपनी एक हिस्टरी रही है, जिहड़ा अपना एक हीरोइज़म रहा है, ईवन अपना जिहड़ा लिटरेचर के बहुत सारे ऐसे नाम हैगे आ जिवें शिव कुमार बटालवी, बहुत लोगों की लाइफ से फिल्म अजे बनियां बाकी ने, और साडा जिहड़ा कल्चर आ बहुत व्डा, या साडा तुसी फोक डांस देख लो, या मैनू अजे भी लगता है कि पंजाब ते उवें फिल्मा नहीं बन पाईआं जिवें फिल्मा उहदे ए रीजनल सिनेमे ते जिवें बननियां चाहिए, जिवें मैं मौड़ देखी तो मैनू वो बहुत ब्यूटी लगी, वो झलक लगी कि हाँ पंजाब साडा इदां दा रहा है, क्योंकि कच्चे घरां च असी
ਜੰਮੇ ਆ ਅਸੀਂ ਪੈਦਾ ਹੋਏ ਆ ਕੱਚੇ ਘਰਾਂ 'ਚ ਅਸੀਂ ਉਹ ਚੀਜ਼ ਦੇਖੀ ਆ ਤਾਂ ਮੈਨੂੰ ਲੱਗਦਾ ਕਿ ਕਾਪੀ ਨਹੀਂ ਕਰਨਾ ਚਾਹੀਦਾ ਮੋਸਟਲੀ ਹੁਣ ਕਹਿੰਦਾ ਆਪਾਂ ਬਾਲੀਵੁੱਡ ਵਰਗੀ ਫਿਲਮ ਬਣਾਵਾਂਗੇ ਆਪਾਂ ਸਾਊਥ ਵਰਗੀ ਫਿਲਮ ਬਣਾਵਾਂਗੇ ਤਾਂ ਮੈਨੂੰ ਲੱਗਦਾ ਵਰਗੀ ਕੁਛ ਨਹੀਂ ਹੁੰਦਾ ਤੁਸੀਂ ਫਿਲਮ ਜੇ ਪੰਜਾਬੀ ਬਣਾ ਰਹੇ ਤਾਂ ਪੰਜਾਬ ਵਰਗੀ ਓਰੀਜਨਲ ਕੰਟੈਂਟ ਹਾਂ ਓਰੀਜਨਲ ਕੰਟੈਂਟ ਬਿਲਕੁਲ ਸਹੀ ਕ੍ਰੀਏਟਿਵ ਹੋਣਾ ਚਾਹੀਦਾ ਐਕਸਪੈਰੀਮੈਂਟ ਹੋਣਾ ਚਾਹੀਦਾ ਅੱਛਾ ਤੁਸੀਂ ਜ਼ਿਕਰ ਕੀਤਾ ਕਿ ਮੈਂ ਜੋ ਸਿਨੇਮਾ ਕਰਾਂਗਾ ਆ ਮੈਂ ਜੋ ਵੇਖਿਆ ਡਿਫਰੈਂਟ ਵੇਖਣਾ ਚਾਹੀਦਾ ਤੇ ਡਿਫਰੈਂਟ ਵੇਖਣ ਦਾ ਕੋਈ ਖਾਮੀਆਂ ਦਾ ਭੁਗਤਣਾ ਪੈਂਦਾ ਇੱਕ ਐਕਟਰ ਨੂੰ ਨਹੀਂ ਇਸ ਮੈਂ ਉਹੀ ਕਹਿੰਦਾ ਹੁੰਦਾ ਵੀ ਇਹ ਤੁਹਾਡੇ ਥੋਟ ਪ੍ਰੋਸੈਸ 'ਤੇ ਆ ਜਦੋਂ ਮੈਨੂੰ ਇਹ ਚੀਜ਼ ਕਰਨ 'ਚ ਸਕੂਨ ਮਿਲਦਾ ਫਿਰ ਮੈਂ ਉਸ ਚੀਜ਼ ਦਾ ਖਮਿਆਜ਼ਾ ਕਿਵੇਂ ਵਰਡ ਯੂਜ਼ ਕੋਈ ਰਿਗਰੈਟ ਤੇ ਨਹੀਂ ਹੁੰਦਾ ਕੋਈ ਰਿਗਰੈਟ ਨਹੀਂ ਇਹ ਮੇਰੇ ਇੱਕ ਮੈਂ ਇੱਕ ਸਕੂਲ 'ਚ ਹੈਗਾ ਮੈਂ ਇੱਕ ਕਲਾਸ ਜਦੋਂ ਕੋਈ ਫਿਲਮ ਕਰਦਾ ਤਾਂ ਮੈਂ ਇੱਕ ਨਵੀਂ ਕਲਾਸ 'ਚ ਹੋ ਜਾਂਦਾ ਅਤੇ ਜਦੋਂ ਇਹ ਮੇਰਾ ਕੰਮ ਆ ਮੈਨੂੰ ਇਹਦੇ 'ਚ ਸਕੂਨ ਮਿਲਦਾ ਇਹਦਾ ਖਮਿਆਜ਼ਾ ਮੈਨੂੰ ਉਦੋਂ ਭੁਗਤਣਾ ਪਊਗਾ ਜਦੋਂ ਮੈਂ ਐਜ਼ ਐਨ ਐਕਟਰ ਕੰਮ ਕਰਦੇ ਹੋਏ ਕਿਤੇ ਹੋਰ ਕੰਮ ਕਰੂੰਗਾ ਤਾਂ ਉਹ ਮੇਰਾ ਖਮਿਆਜ਼ਾ ਮੇਰੀ ਸੋਲ ਨੂੰ ਮੇਰੇ ਸਕੂਨ ਨੂੰ ਉਹਦਾ ਖਮਿਆਜ਼ਾ ਭੁਗਤਣਾ ਬਿਲਕੁਲ ਚਲੋ ਗੁੱਡ ਲੱਕ ਤੁਹਾਡੀ ਫਿਲਮ ਵਾਸਤੇ 28 ਤਰੀਕ ਨੂੰ ਪੌਣੇ 9 ਰਿਲੀਜ਼ ਹੋ ਰਹੀ ਹੈ ਉਮੀਦ ਕਰਦੇ ਹਾਂ ਕਿ ਲੋਕ ਇਸ ਫਿਲਮ ਨੂੰ ਐਪਰੀਸ਼ੀਏਟ ਕਰਨ ਪਸੰਦ ਕਰਨ ਜਾਂਦੇ ਜਾਂਦੇ ਜੇ ਤੁਸੀਂ ਆਡੀਅੰਸ ਨੂੰ ਜਾਂ ਲੋਕਾਂ ਨੂੰ ਜੋ ਫਿਲਮ ਦੇਖਣ ਆਉਣਗੇ ਉਹਨਾਂ ਨੂੰ ਕੁਛ ਅਪੀਲ ਕਰਨਾ ਚਾਹੁੰਦੇ ਤਾਂ ਡੈਫੀਨੇਟਲੀ ਕਰ ਸਕਦੇ ਕਰੋ ਅਪੀਲ ਮੈਂ ਇਹੀ ਕਹਿਣਾ ਚਾਹੂੰਗੀ ਕਿ 28 ਜੁਲਾਈ ਨੂੰ ਪੌਣੇ 9 ਆ ਰਹੀ ਆ ਜ਼ਰੂਰ ਦੇਖਣ ਜਾਇਓ ਬਹੁਤ ਹੀ ਖੂਬਸੂਰਤ ਮੂਵੀ ਆ ਡਿਫਰੈਂਟ ਕਨਸੈਪਟ ਹੈ ਕਹਿਣ ਨੂੰ ਡਿਫਰੈਂਟ ਨਹੀਂ ਆ ਤੁਹਾਨੂੰ ਟੀਜ਼ਰ ਤੋਂ ਪਤਾ ਲੱਗ ਗਿਆ ਹੋਏਗਾ ਅਤੇ 28 ਤਰੀਕ ਨੂੰ ਨਾ ਭੁੱਲਿਓ ਵੱਧ ਤੋਂ ਵੱਧ ਪਿਆਰ ਦਿਓ ਔਰ ਸਾਨੂੰ ਦੱਸਿਓ ਕਿ ਫਿਲਮ ਤੁਹਾਨੂੰ ਕਿਵੇਂ ਦੀ ਤੁਸੀਂ ਕੁਛ ਕਹਿਣਾ ਚਾਹੁੰਦੇ ਹੋ ਮੈਂ ਕਹਿਣਾ ਚਾਹੂੰਗੀ ਕਿ ਪਲੀਜ਼ ਦੇਖਣ ਜਾਇਓ 28 ਤਰੀਕ ਨੂੰ ਪੌਣੇ 9 ਕੁਛ ਡਿਫਰੈਂਟ ਕਰਨ ਦੀ ਕੋਸ਼ਿਸ਼ ਕੀਤੀ ਹੈ ਆਪਾਂ ਨੇ ਜੇ ਤੁਸੀਂ ਐਪਰੀਸ਼ੀਏਟ ਕਰੋਗੇ ਤਾਂ ਇੱਦਾਂ ਦਾ ਹੋਰ ਸਿਨੇਮਾ ਬਾਹਰ ਆਏਗਾ ਹੋਰ ਡਾਇਰੈਕਟਰ ਐਕਟਰਸ ਪ੍ਰੋਡਿਊਸਰਸ ਇਨਵੈਸਟ ਕਰਨ ਦੀ ਕੋਸ਼ਿਸ਼ ਕਰਾਂਗੇ ਇੱਦਾਂ ਦੇ ਕੰਸੈਪਟਸ ਸਾਨੂੰ ਥੋੜ੍ਹਾ ਜਿਹਾ ਚੇਂਜ ਕਰਨਾ ਚਾਹੀਦਾ ਸਾਡਾ ਸਿਨੇਮਾ ਆਪਾਂ ਸਾਊਥ ਦੀ ਬਾਲੀਵੁੱਡ ਦੀ ਹਾਲੀਵੁੱਡ ਦੀ ਗੱਲ ਕਰਦੇ ਹਾਂ ਉੱਥੇ ਐਕਸਪੈਰੀਮੈਂਟ ਨੂੰ ਅਲਾਓ ਕੀਤਾ ਜਾਂਦਾ ਇੱਥੇ ਮੈਨੂੰ ਲੱਗਦਾ ਨਹੀਂ ਹਜੇ ਤੱਕ ਸਾਨੂੰ ਅਲਾਓ ਪਰਮਿਸ਼ਨ ਹੀ ਨਹੀਂ ਦਿੱਤੀ ਆਡੀਅੰਸ ਨੇ ਤਾਂ ਮੈਨੂੰ ਪਰਮਿਸ਼ਨ ਚਾਹੀਦੀ ਕਿ ਤੁਸੀਂ ਪਰਮਿਸ਼ਨ ਦਿਓ ਕਿ ਇੱਦਾਂ ਦਾ ਸਿਨੇਮਾ ਬਣਿਆ ਜਾਵੇ ਤਾਂ ਤੁਸੀਂ ਜਾਓ ਦੇਖ ਕੇ ਆਓ ਅਤੇ ਸਾਨੂੰ ਦੱਸਿਓ ਅੱਛੀ ਲੱਗੀ ਬੁਰੀ ਲੱਗੀ ਪਰ ਦੇਖ ਕੇ ਦੱਸਿਓ ਕਿਸੇ ਦੇ ਕਹਿਣ 'ਤੇ ਨਾ ਜਾਇਓ ਜਾ ਕੇ ਦੇਖ ਕੇ ਫਿਰ ਸਾਡੇ ਕਮੈਂਟਾਂ 'ਚ ਸਾਡੇ ਚੈਨਲ 'ਚ ਜ਼ਰੂਰ ਦੱਸਿਓ ਤੁਹਾਨੂੰ ਥੈਂਕ ਯੂ ਪਲੀਜ਼ ਦੇਖੋ ਪੌਣੇ 9 28 ਜੁਲਾਈ ਅਤੇ ਅੱਜ ਟੀਜ਼ਰ ਦੇਖ ਕੇ ਟ੍ਰੇਲਰ ਸੋਰੀ ਸਾਡਾ ਟੀਜ਼ਰ ਤਾਂ ਆ ਹੀ ਗਿਆ ਲੋਕਾਂ ਨੇ ਬਹੁਤ ਪਸੰਦ ਕੀਤਾ ਟ੍ਰੇਲਰ ਦੇਖ ਕੇ ਵੀ ਦੱਸਿਓ ਕਿੱਦਾਂ ਦਾ ਲੱਗਿਆ ਥੈਂਕ ਯੂ ਧੀਰਜ ਭਾਅ ਜੀ ਤੁਸੀਂ ਕੁਛ ਅਪੀਲ ਕਰਨਾ ਮੈਂ ਇੰਨਾ ਹੀ ਕਹੂੰਗਾ ਕਿ ਜਿਵੇਂ ਤੁਸੀਂ ਮੇਰੇ ਸਾਰੇ ਕਿਰਦਾਰਾਂ ਨੂੰ ਐਪਰੀਸ਼ੀਏਟ ਕਰਦੇ ਹੋ ਚਾਹੇ ਵਾਰਨਿੰਗ ਦਾ ਛਿੰਦਾ ਤਾਂ ਉੱਦਾਂ ਹੀ ਇੱਕ ਡਿਫਰੈਂਟ ਕਨਸੈਪਟ ਹੈਗਾ ਔਰ ਇਹ ਕਰੈਕਟਰ ਨੂੰ ਤੁਸੀਂ ਦੇਖਿਓ ਔਰ ਇਸ ਫਿਲਮ ਨੂੰ ਦੇਖਣ ਤੋਂ ਬਾਅਦ ਇਹਦੇ ਬਾਰੇ ਲਿਖਿਓ ਜ਼ਰੂਰ 28 ਜੁਲਾਈ ਨੂੰ ਰਿਲੀਜ਼ ਹੋ ਰਹੀ ਹੈ ਸਿਨੇਮੇ ਘਰਾਂ 'ਚ ਸੋ ਸਪੋਰਟ ਕਰਿਓ ਲਵ ਯੂ ਥੈਂਕ ਯੂ ਸੋ ਮਚ ਗੱਲ ਕਰਕੇ ਬਹੁਤ ਚੰਗਾ ਲੱਗਾ ਫਿਰ ਉਹੀ ਦੁਆਵਾਂ ਨੇ ਉਮੀਦਾਂ ਨੇ ਕਿ ਫਿਲਮ ਬਹੁਤ ਵਧੀਆ ਜਾਵੇ ਥੈਂਕ ਯੂ ਥੈਂਕ ਯੂ ਸੋ ਮਚ ਸੋ ਦੋਸਤੋ ਪੌਣੇ 9 ਦੀ ਕਾਸਟ ਹੀ ਸਾਡੇ ਨਾਲ 28 ਜੁਲਾਈ ਨੂੰ ਇਹ ਫਿਲਮ ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋ ਰਹੀ ਹੈ ਤੁਹਾਡਾ ਕੀ ਕੁਝ ਕਹਿਣਾ ਹੈ ਇਹਨਾਂ ਕਲਾਕਾਰਾਂ ਬਾਰੇ ਫਿਲਮ ਬਾਰੇ ਆਪਣੀ ਰਾਏ ਜ਼ਰੂਰ ਦਿਓ ਅਤੇ ਦੇਖਦੇ ਰਹੋ ਪੰਜਾਬ ਪਲੱਸ ਟੀਵੀ